ਸਤਿ ਸ਼੍ਰੀ ਅਕਾਲ ਜੀ। ਅੱਜ 29 ਤਰੀਕ ਹੈ, ਸਾਡੇ ਵੀਰ ਸ਼ੁਭਦੀਪ ਸਿੰਘ ਸਿੱਧੂ ਜਾਣੀ ਕਿ ਸਿੱਧੂ ਮੂਸੇਵਾਲਾ, ਉਹਨਾਂ ਨੂੰ ਇਸ ਦੁਨੀਆਂ ਤੋਂ ਸਰੀਰਕ ਤੌਰ ਦੇ ਉੱਤੇ ਗਏ ਹੋਏ ਪੂਰਾ 1 ਮਹੀਨਾ ਹੋ ਗਿਆ, ਪਰ ਜੱਟ ਅੱਜ ਵੀ ਪੂਰੀ ਦੁਨੀਆਂ ਦੇ ਦਿਲਾਂ ਵਿੱਚ ਜਿਉਂਦਾ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਇਹੀ ਬੇਨਤੀ ਹੈ ਜੀ ਕਿ ਆਪਾਂ ਉਹਨਾਂ ਨੂੰ ਸ਼ਰਧਾਂਜਲੀ ਦੇਈਏ, ਉਹਨਾਂ ਦੀ ਯਾਦ ਨੂੰ ਰਹਿੰਦੀ ਦੁਨੀਆਂ ਤੱਕ ਆਪਣੇ ਦਿਲਾਂ ਚ ਕਾਇਮ ਰੱਖੀਏ। ਸੋ ਆਪਣੇ ਆਪਣੇ ਤਰੀਕੇ ਨਾਲ, ਪਰ ਮੈਨੂੰ ਲੱਗਦਾ ਜੀ ਕਿ ਆਪਾਂ ਸਾਰੇ ਜਾਣੇ ਜੇਟਾ ਆਪਣੀ ਵੀਡੀਓ ਬਣਾ ਕੇ ਏਦਾਂ ਦੀ ਆਪਣੇ ਆਪਣੇ ਪੇਜਿਸ ਦੇ ਉੱਤੇ ਸ਼ੇਅਰ ਕਰੋ ਸਾਰਿਆਂ ਤੇ, ਕਿ ਵੀਰੇ ਤੇਰੀ ਯਾਦ ਸਾਡੇ ਦਿਲਾਂ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਅੱਜ 29 ਤਰੀਕ ਹੈ, ਸਾਡੇ ਵੀਰ ਸ਼ੁਭਦੀਪ ਸਿੰਘ ਸਿੱਧੂ ਜਾਣੀ ਕਿ ਸਿੱਧੂ ਮੂਸੇਵਾਲਾ, ਉਹਨਾਂ ਨੂੰ ਇਸ ਦੁਨੀਆਂ ਤੋਂ ਸਰੀਰਕ ਤੌਰ ਦੇ ਉੱਤੇ ਗਏ ਹੋਏ ਪੂਰਾ 1 ਮਹੀਨਾ ਹੋ ਗਿਆ, ਪਰ ਜੱਟ ਅੱਜ ਵੀ ਪੂਰੀ ਦੁਨੀਆਂ ਦੇ ਦਿਲਾਂ ਵਿੱਚ ਜਿਉਂਦਾ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਇਹੀ ਬੇਨਤੀ ਹੈ ਜੀ ਕਿ ਆਪਾਂ ਉਹਨਾਂ ਨੂੰ ਸ਼ਰਧਾਂਜਲੀ ਦੇਈਏ, ਉਹਨਾਂ ਦੀ ਯਾਦ ਨੂੰ ਰਹਿੰਦੀ ਦੁਨੀਆਂ ਤੱਕ ਆਪਣੇ ਦਿਲਾਂ ਚ ਕਾਇਮ ਰੱਖੀਏ। ਸੋ ਆਪਣੇ ਆਪਣੇ ਤਰੀਕੇ ਨਾਲ, ਪਰ ਮੈਨੂੰ ਲੱਗਦਾ ਜੀ ਕਿ ਆਪਾਂ ਸਾਰੇ ਜਾਣੇ ਜੇਟਾ ਆਪਣੀ ਵੀਡੀਓ ਬਣਾ ਕੇ ਏਦਾਂ ਦੀ ਆਪਣੇ ਆਪਣੇ ਪੇਜਿਸ ਦੇ ਉੱਤੇ ਸ਼ੇਅਰ ਕਰੋ ਸਾਰਿਆਂ ਤੇ, ਕਿ ਵੀਰੇ ਤੇਰੀ ਯਾਦ ਸਾਡੇ ਦਿਲਾਂ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਅੱਜ 29 ਤਰੀਕ ਹੈ, ਸਾਡੇ ਵੀਰ ਸ਼ੁਭਦੀਪ ਸਿੰਘ ਸਿੱਧੂ ਜਾਣੀ ਕਿ ਸਿੱਧੂ ਮੂਸੇਵਾਲਾ, ਉਹਨਾਂ ਨੂੰ ਇਸ ਦੁਨੀਆਂ ਤੋਂ ਸਰੀਰਕ ਤੌਰ ਦੇ ਉੱਤੇ ਗਏ ਹੋਏ ਪੂਰਾ 1 ਮਹੀਨਾ ਹੋ ਗਿਆ, ਪਰ ਜੱਟ ਅੱਜ ਵੀ ਪੂਰੀ ਦੁਨੀਆਂ ਦੇ ਦਿਲਾਂ ਵਿੱਚ ਜਿਉਂਦਾ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਇਹੀ ਬੇਨਤੀ ਹੈ ਜੀ ਕਿ ਆਪਾਂ ਉਹਨਾਂ ਨੂੰ ਸ਼ਰਧਾਂਜਲੀ ਦੇਈਏ, ਉਹਨਾਂ ਦੀ ਯਾਦ ਨੂੰ ਰਹਿੰਦੀ ਦੁਨੀਆਂ ਤੱਕ ਆਪਣੇ ਦਿਲਾਂ ਚ ਕਾਇਮ ਰੱਖੀਏ। ਸੋ ਆਪਣੇ ਆਪਣੇ ਤਰੀਕੇ ਨਾਲ, ਪਰ ਮੈਨੂੰ ਲੱਗਦਾ ਜੀ ਕਿ ਆਪਾਂ ਸਾਰੇ ਜਾਣੇ ਜੇਟਾ ਆਪਣੀ ਵੀਡੀਓ ਬਣਾ ਕੇ ਏਦਾਂ ਦੀ ਆਪਣੇ ਆਪਣੇ ਪੇਜਿਸ ਦੇ ਉੱਤੇ ਸ਼ੇਅਰ ਕਰੋ ਸਾਰਿਆਂ ਤੇ, ਕਿ ਵੀਰੇ ਤੇਰੀ ਯਾਦ ਸਾਡੇ ਦਿਲਾਂ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਅੱਜ 29 ਤਰੀਕ ਹੈ, ਸਾਡੇ ਵੀਰ ਸ਼ੁਭਦੀਪ ਸਿੰਘ ਸਿੱਧੂ ਜਾਣੀ ਕਿ ਸਿੱਧੂ ਮੂਸੇਵਾਲਾ, ਉਹਨਾਂ ਨੂੰ ਇਸ ਦੁਨੀਆਂ ਤੋਂ ਸਰੀਰਕ ਤੌਰ ਦੇ ਉੱਤੇ ਗਏ ਹੋਏ ਪੂਰਾ 1 ਮਹੀਨਾ ਹੋ ਗਿਆ, ਪਰ ਜੱਟ ਅੱਜ ਵੀ ਪੂਰੀ ਦੁਨੀਆਂ ਦੇ ਦਿਲਾਂ ਵਿੱਚ ਜਿਉਂਦਾ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਇਹੀ ਬੇਨਤੀ ਹੈ ਜੀ ਕਿ ਆਪਾਂ ਉਹਨਾਂ ਨੂੰ ਸ਼ਰਧਾਂਜਲੀ ਦੇਈਏ, ਉਹਨਾਂ ਦੀ ਯਾਦ ਨੂੰ ਰਹਿੰਦੀ ਦੁਨੀਆਂ ਤੱਕ ਆਪਣੇ ਦਿਲਾਂ ਚ ਕਾਇਮ ਰੱਖੀਏ। ਸੋ ਆਪਣੇ ਆਪਣੇ ਤਰੀਕੇ ਨਾਲ, ਪਰ ਮੈਨੂੰ ਲੱਗਦਾ ਜੀ ਕਿ ਆਪਾਂ ਸਾਰੇ ਜਾਣੇ ਜੇਟਾ ਆਪਣੀ ਵੀਡੀਓ ਬਣਾ ਕੇ ਏਦਾਂ ਦੀ ਆਪਣੇ ਆਪਣੇ ਪੇਜਿਸ ਦੇ ਉੱਤੇ ਸ਼ੇਅਰ ਕਰੋ ਸਾਰਿਆਂ ਤੇ, ਕਿ ਵੀਰੇ ਤੇਰੀ ਯਾਦ ਸਾਡੇ ਦਿਲਾਂ ਦੇ ਵਿੱਚ। ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ, ਯੂਟਿਊਬ ਚੈਨਲ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ।